ਲੀਡ ਵਾਲਿਆਂ ਨੇ ਰਜਿਸਟਰੀ ਆਫਿਸ ਵਾਲਿਆਂ ਨੇ ਉਹਨਾਂ ਨੂੰ ਵਧਾਈ ਦਿੱਤੀ ਗਈ ਆ। ਵਧਾਈ ਕਾਹਦੀ ਤੁਸੀਂ ਕਹਿੰਦੇ ਜੀ, ਉਹਨਾਂ ਨੂੰ ਕਾਹਦੀ ਵਧਾਈ? ਵਧਾਈ ਇਹ ਆ ਜੀ, ਇੱਕ ਮਹੀਨੇ ਦੇ ਵਿੱਚ 70 ਵਿਆਹ ਰੋਕੇ ਉਹਨਾਂ ਨੇ ਜੋ ਕਿ ਨਕਲੀ ਸੀਗੇ ਲੀਡ ਦੇ ਵਿੱਚ। ਅਤੇ ਤੁਸੀਂ ਆਹ ਦੇਖ ਲਓ ਜੀ, ਯੂਕੇ ਬੋਰਡਰ ਏਜੰਸੀ ਦੇ ਵਿੱਚ ਉਹਨਾਂ ਨੇ 70 ਸ਼ੈਮ ਮੈਰਿਜ ਇਨ ਵਨ ਮੰਥ। ਇਮੀਗ੍ਰੇਸ਼ਨ ਯੂ ਓਲਵੇਜ਼ ਸੇ ਫਰਸ ਇਮੀਗ੍ਰੇਸ਼ਨ ਇਜ਼ 2 ਲੈਕਸ ਐਂਡ ਦੇ ਨਾਟ ਡੂਇੰਗ ਐਨੀਥਿੰਗ ਐਂਡ ਬਲਾ ਬਲਾ। ਇਨ ਲੀਡਸ ਇਨ ਵਨ ਮੰਥ ਦੇ ਸਟੌਪ 70 ਸ਼ੈਮ ਮੈਰਿਜਸ। ਸੋ ਦਿਸ ਵਾਸ ਔਨ ਅ ਪ੍ਰੋਗਰਾਮ ਔਨ ਬੀ ਬੀ ਸੀ ਔਨ ਇਨਸਾਈਡ ਐਟ ਯੂਕਸ਼ੀਅ, ਜਿਹਦੇ ਵਿੱਚ ਉਹਨਾਂ ਵਿੱਚ ਉਹਦੇ ਵਿੱਚ ਕਾਫੀ ਇਹਨਾਂ ਨੇ ਰੋਕੇ ਆ, ਇੰਕਲੂਡਿੰਗ ਅ ਇੰਡੀਅਨ ਗਰੂਮ ਐਂਡ ਅ ਫਰੈਂਚ ਬਰਾਈਡ, ਪਾਕਿਸਤਾਨੀ ਮੈਨ, ਲਿਥੁਆਨੀਅਨ ਵੁਮਨ। ਸੋ ਦੇ ਗੋਇੰਗ ਐਟ ਫੁੱਲ ਗਨਸ ਜੋ ਹੈਗੇ ਆ। ਸੋ ਚਰਚਾਂ ਵਿੱਚ ਵੀ ਕਈ ਅਨਫੋਰਚੁਨੇਟਲੀ ਸਾਡੇ ਕਈ ਮੁੰਡੇ ਚਰਚਾਂ ਵਿੱਚ ਵੀ ਜਾ ਕੇ ਵਿਆਹ ਕਰਨ ਦੀ ਕੋਸ਼ਿਸ਼ ਕੀਤੀ ਆ ਧਰਮ ਬਦਲ ਕੇ, ਹਾਲੇ ਕਿ ਉਹਨਾਂ ਨੇ ਧਰਮ ਬਦਲਣ ਦਾ ਕੋਈ ਇਰਾਦਾ ਨਹੀਂ ਸੀ, ਬਟ ਉਹਨਾਂ ਨੇ ਸੋਚਿਆ ਸਿਰਫ ਇਮੀਗ੍ਰੇਸ਼ਨ। ਦੇਖੋ ਜੀ, ਇਮੀਗ੍ਰੇਸ਼ਨ ਇੱਦਾਂ ਦੀ ਚੀਜ਼ ਆ ਵੀਜ਼ੇ ਲਈ, ਉੱਦਾਂ ਅਸੀਂ ਕਹਾਉਂਦੇ ਹਾਂ ਜੀ ਸਾਨੂੰ ਮਾਣ ਆ ਜੀ, ਅਸੀਂ ਸਾਨੂੰ ਆਹ ਆ ਸਾਡੇ ਧਰਮ ਜੀ, ਸਾਡਾ ਵਿਰਸਾ ਸਾਡੇ ਆ। ਇਮੀਗ੍ਰੇਸ਼ਨ ਲਈ ਅਸੀਂ ਸਭ ਕੁਛ ਕਰਨ ਲਈ ਤਿਆਰ ਹਾਂ। ਸੋ ਉਹਦੇ ਵਿੱਚ ਉਹ ਕੌਣ, ਉਹ ਤੁਹਾਨੂੰ ਸੁਣਾ ਕੇ ਹਟਿਆ ਕਿ ਜੀ ਉਹ ਮਿਸਟਰ ਅਲੀ ਸਾਹਿਬ ਉਹ ਪੋਲਿਸ਼ ਕੁੜੀ ਨੂੰ ਵੋਡਕਾ ਪਿਲਾ ਰਿਹਾ ਸੀਗਾ, ਹਾਲੇ ਕਿ ਸ਼ਰਾਬ ਖਰਾਬ ਆ ਕਹਿੰਦੇ ਕਿ ਜੀ, ਪਰ ਵੀਜ਼ਾ ਲਵਾਉਣ ਲਈ ਠੀਕ ਆ, ਗਲਾਸੀਆਂ ਜਿੰਨੀ ਮਰਜ਼ੀ ਪਿਲਾਓ। ਸੋ ਇਹਦੇ ਵਿੱਚ ਵੀ ਧਰਮ ਬਦਲ, ਉੱਦਾਂ ਹੀ ਅਸੀਂ ਧਰਮ ਨਹੀਂ ਬਦਲਣਾ, ਅਸੀਂ ਸ਼ਹੀਦ ਹੋ ਜਾਣਾ ਆਪਣਾ ਧਰਮ ਨਹੀਂ ਬਦਲਣਾ, ਜੇ ਵੀਜ਼ੇ ਲਈ ਹੋਵੇ ਫਿਰ ਜੀ ਅਸੀਂ ਜਾ ਕੇ ਧਰਮ ਬਦਲਣ ਲਈ ਤਿਆਰ ਹਾਂ। ਸੋ ਇਹ ਅਸਲੀਅਤ ਆ ਜੋ ਕਿ ਮੈਂ ਦੇਖਦਾ ਰੋਜ਼, ਇਹ ਸ਼ਾਇਦ ਤੁਹਾਨੂੰ ਨਹੀਂ ਪਤਾ ਹੋਊ ਪਰ ਮੈਂ ਜ਼ੋਰ ਜ਼ਰੂਰ ਦੇਖਦਾ ਹਾਂ। ਤਾਂ ਹੀ ਤਾਂ ਮੈਂ ਕਹਿੰਦਾ ਕਿ ਕਿਸੇ ਦਾ ਕੋਈ ਭਰੋਸਾ ਨਹੀਂ, ਇੱਥੇ ਬਚੋ ਲੋਕਾਂ ਤੋਂ, ਤੁਹਾਨੂੰ ਅਸਲੀਅਤ ਗੱਲ ਕੋਈ ਵੀ ਨਹੀਂ ਦੱਸਦਾ। ਸਭ ਇਹਦੇ ਵਿੱਚ ਜੋ ਗੱਲ ਹੈਗੀ ਭਲੇ ਬੜੀ ਮਾੜੀ ਗੱਲ ਆ ਜੀ, ਬੰਦੇ ਨੂੰ ਆਦਮੀ ਨੂੰ ਜਾਂ ਔਰਤ ਨੂੰ ਜ਼ਿੰਦਗੀ 'ਚ ਅਸੂਲ ਹੋਣੇ ਚਾਹੀਦੇ ਤੁਹਾਡੇ ਕੋਈ ਆਪਣੇ, ਜੋ ਕਿ ਗਾਹਾਂ ਤੁਹਾਡੇ ਬੱਚੇ ਦੇਖੂਗੇ ਤਾਂ ਉਸ ਹਿਸਾਬ ਦੇ ਚੱਲੂਗੇ, ਤੁਹਾਡੇ ਮਾਪੇ ਦੇ ਅਸੂਲ ਸੀ ਤਾਂ ਤੁਹਾਡੇ ਅਸੂਲ ਬਣਦੇ ਆ। ਜੇ ਤੁਸੀਂ ਅਸੂਲ ਹੀ ਨਹੀਂ ਕੋਈ ਰੱਖਣਾ, ਤੁਹਾਡਾ ਕੋਈ ਇਮਾਨ ਧਰਮ ਹੀ ਨਹੀਂ ਹੈਗਾ, ਤੁਸੀਂ ਆਪਣੇ ਰੱਬ ਨੂੰ ਵਫ਼ਾਦਾਰ ਨਹੀਂ ਹੋ ਸਕਦੇ, ਤਾਂ ਹੋਰ ਲੋਕ ਤੁਹਾਤੋਂ ਕੀ ਆਸ ਰੱਖੂਗੇ? ਬਾਕੀ ਗੱਲ ਤਾਂ ਛੱਡੋ, ਉੱਦਾਂ ਫਿਰ ਅਸੀਂ ਖੰਡ ਪਾਠ ਕਰਾਉਂਦੇ ਹਾਂ ਜੀ, ਰੱਬਾ ਸ਼ੁਕਰ ਆ ਮੇਰੇ ਇੰਗਲੈਂਡ ਪੈਰ ਪਵਾ ਤੇ, ਪਰ ਜਿਸ ਵੇਲੇ ਰੱਬ ਕਹਿੰਦਾ ਥੋੜ੍ਹੀ ਵਫ਼ਾਦਾਰੀ ਗੱਲ, ਉਸ ਵੇਲੇ ਤਿਆਗਣ ਨੂੰ ਝੱਟ ਹੋਏ ਨੇ ਜੀ। ਮੈਂ ਨਹੀਂ ਕਹਿੰਦਾ ਕਿ ਜੀ ਧਰਮ ਬਦਲਣਾ ਤੁਸੀਂ ਨਹੀਂ ਕਰ ਸਕਦੇ ਜਾਂ ਕੀ ਆ, ਪਰ ਸਿਰਫ ਇਮੀਗ੍ਰੇਸ਼ਨ ਲਈ ਤੁਸੀਂ ਆਪਣਾ ਧਰਮ ਛੱਡਣਾ ਜਾਂ ਆਪਣੇ ਰੱਬ ਨੂੰ ਛੱਡਣਾ, ਭਾਵਾਂ ਜੀ ਤੁਸੀਂ ਕ੍ਰਿਸਚਨ 'ਚੋਂ ਮੁਸਲਮਾਨ ਬਣੋ, ਭਾਵੇਂ ਮੁਸਲਮਾਨ ਤੋਂ ਸਿੱਖ ਬਣੋ, ਭਾਵੇਂ ਤੁਸੀਂ ਸਿੱਖ ਤੋਂ ਹਿੰਦੂ ਬਣੋ, ਭਾਵੇਂ ਹਿੰਦੂ ਤੋਂ ਤੁਸੀਂ ਮੁਸਲਮਾਨ ਬਣੋ, ਇਹ ਗੱਲ ਮੇਰੇ ਵਿਚਾਰਾਂ ਨਾਲ ਤਾਂ ਸਹੀ ਨਹੀਂ। ਬਾਕੀ ਹੁਣ ਤੁਸੀਂ ਆਪ ਸਿਆਣੇ ਆ, ਜੇ ਤੁਸੀਂ ਸੋਚਦੇ ਕਿ ਹਾਂ ਵੀਜ਼ੇ ਲਈ ਧਰਮ ਬਦਲਣਾ ਠੀਕ ਆ, ਉਹ ਬਸ ਹੁਣ ਤੁਸੀਂ ਆਪ ਸਿਆਣੇ ਆ, ਮੈਂ ਤਾਂ ਤੁਹਾਨੂੰ ਇਹੀ ਕਹਿ ਸਕਦਾ। ਬਾਕੀ ਇਹ ਗੱਲਾਂ ਹੋ ਰਹੀਆਂ, ਮੈਂ ਐਵੇਂ ਨਹੀਂ ਪੰਜਾਬੀਆਂ ਦੁਆਲੇ ਹੁੰਦਾ ਰਹਿੰਦਾ ਕਿ ਜੀ ਆਹ ਕੰਮ ਮਾੜਾ, ਆਹ ਕੰਮ ਮਾੜਾ, ਆਹ ਕੰਮ ਮਾੜਾ। ਜੋ ਮੈਂ ਦੇਖਿਆ ਆਪਣੀ ਛੋਟੀ ਜਿਹੀ ਜ਼ਿੰਦਗੀ 'ਚ, ਹਲੇ 37 ਸਾਲਾਂ ਦਾ ਹੀ ਮੈਂ ਹੁਣ ਹੋਣਾ 36 ਦਾ ਆ, ਜੋ ਮੈਂ ਦੇਖ ਲਿਆ ਜੀ ਉਹ ਕਈ ਲੋਕਾਂ ਨੇ 200 ਸਾਲਾਂ 'ਚ ਨਹੀਂ ਦੇਖਿਆ। ਮੈਂ ਤਾਂ ਜੀ ਪੂਰਾ ਦੇਖ ਕੇ ਮੈਂ ਤਾਂ ਅੱਕ ਗਿਆ, ਰਾਤ ਨੂੰ ਮੈਨੂੰ ਕਦੇ ਨੀਂਦ ਨਹੀਂ ਆਉਂਦੀ। ਮੈਂ ਐਵੇਂ ਲੜੀ ਜਾਣਾ ਜੀ ਘਰ ਆ ਕੇ, ਕਈ ਵਾਰੀ ਮੈਨੂੰ ਐਵੇਂ ਟੈਨਸ਼ਨ ਹੋਏ ਨੇ ਮੈਂ ਲੜੀ ਜਾਣਾ, ਤਾਂ ਮੰਮੀ ਕਹਿੰਦੀ ਯਾਰ ਉਹ ਤੂੰ ਸਾਡੇ ਨਾਲ ਲੜੀ ਜਾਂਦਾ ਕਿ ਵਿਆਹ ਤਾਂ ਹੁਣ ਕੀਤਾ ਉਹਦੇ ਨਾਲ, ਜਦੋਂ ਕਿਸੇ ਨੇ ਆਪਣੀ ਮਾਸੀ ਦੀ ਕੁੜੀ ਨਾਲ ਵਿਆਹ ਕਰਨਾ। ਮੈਂ ਇੱਕ ਸਕੇ ਭੈਣ ਭਰਾ ਦੇ ਵਿਆਹ ਦੇਖਿਆ ਹੁੰਦਾ ਗੁਰੂ ਮਹਾਰਾਜ ਦੁਆਲੇ ਫੇਰੇ ਹੁੰਦੇ, ਸਕੇ ਭੈਣ ਸਿਰਫ ਕੈਨੇਡਾ ਜਾਣ ਲਈ। ਉਹਦੇ ਵਿੱਚ ਇਹ ਆ ਕਿ ਉਹਨਾਂ ਦਾ ਵੀਜ਼ਾ ਦੇਖੋ ਜਿੱਥੋਂ ਰੱਬ ਨੇ ਮਾਰਨਾ, ਇੱਕ ਭਰਾ ਨੇ ਆਪਣੀ ਸਕੀ ਭੈਣ ਨਾਲ ਵਿਆਹ ਕਰ ਰਿਹਾ, ਹੈਡ ਫੇਰੇ ਆ ਨਾ ਬ੍ਰੀਫਿੰਗ, ਇੰਟਰਵਿਊ ਲਈ ਗਏ, ਉਹ ਜਿਹੜਾ ਅਫਸਰ ਸੀਗਾ ਉਹ ਮਰੰਗਾ ਪਛਾਣ ਲਿਆ, ਕਹਿੰਦਾ ਇੱਕ ਦੂਜੇ ਨੂੰ ਲੱਗਦੇ ਹੋ, ਕਹਿੰਦਾ ਮੈਨੂੰ DNA ਟੈਸਟ ਦਿਓ। ਹੁਣ DNA ਟੈਸਟ ਕਿੱਥੋਂ ਦੇਣਾ? ਸੋ ਉਹਦੇ ਵਿੱਚ ਆ ਜੀ ਜਿੱਥੋਂ ਰੱਬ ਤੁਹਾਨੂੰ ਰੱਖਦਾ ਉੱਥੇ ਰਹਿਣਾ ਪੈਂਦਾ ਤੁਹਾਨੂੰ। ਕਈ ਵਾਰੀ ਬਹੁਤ ਵਧੀਆ ਸਕੀਮਾਂ ਵੀ ਤੁਹਾਡੀਆਂ ਫੇਲ ਹੋ ਜਾਂਦੀਆਂ, ਪਰ ਜੀ ਹੁਣ ਇਹਦੇ ਵਿੱਚ ਇਹ ਜੀ ਤੁਸੀਂ ਅਸੂਲ ਹੀ ਨਹੀਂ ਰੱਖਣੇ ਕੋਈ, ਤਾਂ ਪੇ ਨਾਲ ਆਇਆ ਸਲਾਹ ਲੈਣ ਉਹਨਾਂ ਦਾ, ਭੈਣ ਭਰਾ ਨੇ ਵਿਆਹ ਕੀਤਾ ਪੇ ਨਾਲ ਆਇਆ, ਕਿਉਂ ਕੀ ਕਰੀਏ? ਮੈਂ ਕਿਹਾ ਹੁਣ ਕੀ ਕਰਨਾ ਕੀ, ਮੈਂ ਤਾਂ ਖੜ੍ਹੇ ਹਾਂ, ਮੈਨੂੰ ਤਾਂ ਗੁੱਸਾ ਹੀ ਆਉਂਦਾ, ਮੇਰਾ ਚਿੱਤ ਕਰਦਾ ਛਤਰੌੜ ਫੇਰਾਂ, ਬਾਕੀ ਤਾਂ ਗੱਲ ਫੇਰ। ਕਹਿੰਦੇ ਭਾਅ ਜੀ ਖਿੱਚਦਾ, ਤਾਂ ਮੈਂ ਤੁਹਾਨੂੰ ਕੀ ਦੇਵਾਂ, ਇਨਾਮ ਦੇਵਾਂ ਜੀ, ਪਿਆਰ ਪਾਵਾਂ ਮੈਂ ਉਹਨਾਂ ਨੂੰ ਭੈਣ ਭਰਾ ਨੂੰ? ਚਲੋ ਆਹ ਮੈਂ ਚੀਜ਼ਾਂ ਦੇਖੀਆਂ, ਮੈਂ ਅਸਲੀਅਤ ਦੇਖੀ, ਮੈਂ ਜੋ ਗੱਲ ਕਰਦਾ ਅਸਲੀਅਤ ਤੋਂ ਕਰਦਾ, ਆਪਣੇ ਦਿਲੋਂ ਕਰਦਾ, ਸੱਚਾਈ ਦੀ ਗੱਲ ਕਰਦਾ ਜੋ ਮੈਂ ਦੇਖਿਆ। ਬਾਕੀ ਹੁਣ ਠੀਕ ਹੈ, ਕੋਈ ਮਜਬੂਰੀ ਇੰਨੀ ਵੀ ਨਹੀਂ ਹੁੰਦੀ ਕਿ ਤੁਸੀਂ ਆਪਣੀ ਸਗੀ ਭੈਣ ਨਾਲ ਵਿਆਹ ਕਰ ਲਓ। ਮੈਂ ਤਾਂ ਯਾਰ ਫਿਰ ਲਾਂ 'ਤੇ ਇੱਦਾਂ ਦੀ ਗੱਲ 'ਤੇ, ਪਿੰਡ ਆ ਕੇ ਖੇਤੀ ਨਾ ਹੋਊ। ਸੋ ਇਹਦੇ ਵਿੱਚ ਆਹ ਚੀਜ਼ ਆ, ਇਹਨਾਂ ਨਾਲੋਂ ਖੇਤੀ ਕਰਨੀ ਚੰਗੀ ਆ। ਹਾਂ ਉੱਥੇ ਗੁੜ ਕੱਢੀ ਜਾਓ, ਵਧੀਆ ਨਾਲ ਇੰਜੋਏ ਕਰੋ।